ਹੁਣ ਫਿਰ ਸੋ ਜਾ ਮੈਂ ਨਾ ਹੋਰ ਤੈਨੂੰ ਗੋਦੀ ਚੱਕ ਕੇ ਸਵਾਵਾਂ ਐਨੇ ਸਾਡੇ ਭਾਗ ਕਿੱਥੇ ਨਵੀਂ ਜਵਾਨੀ ਤੰਦੀਆਂ ਵੜਦੀ ਹੈ ਇਹਨੂੰ ਮਾਇਆ ਬਾਪੂ ਮਾੜਾ ਮੈਂ ਮਾੜਿਆ ਤੂੰ ਅੱਧੀ ਰਾਤ ਨੂੰ ਮੰਜਿਆਂ ਚ ਵੱਜਦਾ ਫਿਰਦਾ ਉਹ ਬੇਬੇ ਮੇਰੇ ਬੱਟ ਉੱਠੀ ਜਾਂਦੇ ਮਰੋੜੇ ਲੱਗੇ ਹੋਏ ਨੇ ਜੰਗਲ ਪਾਣੀ ਚੱਲਿਆ ਇਹ ਕਿਦਾਂ ਜੰਗਲ ਪਾਣੀ ਨੀ ਮੁੱਕਦਾ ਉੱਥੇ ਨਾ ਪਵਾ ਦਾ ਕੋਠਾ ਤੈਨੂੰ ਵੇ ਜੇ ਤੇਰਾ ਆਹੀ ਹਾਲ ਰਿਹਾ ਨਾ ਤੂੰ ਨੀ ਸਾਨੂੰ ਜਵਾਕ ਦਾ ਮੂੰਹ ਦਿਖਾਉਂਦਾ ਬੇਬੇ ਜਵਾਕ ਦਾ ਜੰਗਲ ਪਾਣੀ ਨਾਲ ਕੀ ਸੰਬੰਧ ਹੈ ਵੇ ਜਿਹੜਾ ਕੰਮ ਚੱਲਿਆ ਨਾ ਵਗ ਜਾ ਇੱਥੋਂ ਹੋਰ ਨਾ ਸੱਚੀਆਂ ਸੱਚੀਆਂ ਸੁਣ ਲਈ ਖਾ ਲਿਆ ਪੀ ਲਿਆ ਹੱਕ ਲਿਆ ਹੋਰ ਕੋਈ ਕੰਮ ਹੀ ਨਹੀਂ ਇਸ ਮੁੰਡੇ ਨੂੰ ਜਾਨ ਕੱਢ ਕੇ ਰੱਖ ਦਿੱਤੀ ਮੇਰੀ ਮੈਂ ਕਿਹਾ ਜੀ ਮਾੜੀ ਜੀ ਮੇਰੀਆਂ ਲੱਤਾਂ ਹੀ ਕੁੱਟ ਦੋ ਕਿਉਂ ਗੋਲੀ ਲੱਗੀ ਹੈ ਤੁਹਾਡੀ ਪਾਲੀ ਚੌਣੇ ਨੇ ਲੱਤਾਂ ਕੁੱਟਦੇ ਹੋਏ ਦੀਆਂ ਹੋ ਗਈਆਂ ਠੀਕ ਹੋ ਗਈਆਂ ਠੀਕ ਹੋ ਗਈ ਆ ਗਿਆ ਆਰਾਮ ਫਿਰ ਸੋ ਜਾ ਮੈਂ ਨਾ ਹੋਰ ਲੋਰੀ ਦੇ ਦਿਆ ਤੈਨੂੰ ਵਾਹਿਗੁਰੂ ਤੇਰੀ ਡੈਡੀ ਮੈਨੂੰ ਨਹੀਂ ਥੱਲੇ ਬਹਿ ਕੇ ਧਾਰਾਂ ਨਿਕਲਦੀਆਂ ਗੋਡੇ ਦੁਖਦੇ ਆ ਮੇਰੇ ਆਪੇ ਕੱਢ ਲਓ ਜੇ ਤੇਰੇ ਗੋਡੇ ਦੁਖਦੇ ਤਾਂ ਮੱਝ ਨੂੰ ਬੇਨਤੀ ਕਰਾਂ ਬਈ ਉਹ ਗੋਡਿਆਂ ਪਰ ਬਹਿ ਕੇ ਦੁੱਧ ਦੇਵੇ ਤੈਨੂੰ ਨਾ ਕੰਮ ਵੇਲੇ ਤੇਰੇ ਹੱਥ ਗੋਡੇ ਦੁਖਣ ਲੱਗ ਜਾਂਦੇ ਆ ਉਹ ਸਾਰਾ ਦਿਨ ਚੰਡਾਲ ਚੌਂਕੜੀ ਦੇ ਨਾਲ ਕਵਲੇ ਕਸਦਾ ਰਹਿੰਦਾ ਉਦੋਂ ਨਹੀਂ ਤੇਰਾ ਕੁਛ ਦੁਖਦਾ ਆ ਗਏ ਮੰਮੀ ਜੀ ਮੈਂ ਵੀ ਸੋਚੀ ਜਾਂਦਾ ਵੀ ਮੈਨੂੰ ਬੇਇੱਜ਼ਤੀ ਮਹਿਸੂਸ ਕਿਉਂ ਨਹੀਂ ਹੋ ਰਹੀ ਆਖਿਰ ਘਾਟ ਕਿਸ ਚੀਜ਼ ਦੀ ਹੈ ਵੇ ਛਿੱਤਰਾਂ ਦੀ ਘਾਟ ਹੈ ਤੈਨੂੰ ਕੱਲੀਆਂ ਗਾਲਾਂ ਨਾਲ ਤੇਰਾ ਕੀ ਬਣਦਾ ਨਾ ਤੁਸੀਂ ਦੋਨਾਂ ਨੇ ਸਕੀਮ ਲਾ ਕੇ ਜੰਮਿਆ ਮੈਨੂੰ ਵੀ ਇੱਕ ਇਹੋ ਜਿਹਾ ਮੁੰਡਾ ਜੰਮੀਏ ਜਿਹਦੀ ਦਿੜਾ ਦੱਬ ਕੇ ਬੇਇੱਜ਼ਤੀ ਕਰੀਏ ਕਿਵੇਂ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਜਲੀਲ ਕਰਨ ਲੱਗੇ ਹੋ ਜੇ ਇੰਨੀ ਮਿਹਨਤ ਮੇਰੇ ਵਿਆਹ ਤੇ ਕੀਤੀ ਹੁੰਦੀ ਹੁਣ ਮੈਂ ਜਵਾਕ ਜੱਲੇ ਵਾਲਾ ਹੁੰਦਾ ਉਹ ਜਵਾਕ ਜੱਲੇ ਨੂੰ ਤੂੰ ਵੇਲੜ ਖਵਾਉਂਦਾ ਕੀ ਕੱਦੂ ਤੁਸੀਂ ਬੜਾ ਮੈਨੂੰ ਸ਼ਾਹੀ ਪਨੀਰ ਦੇ ਕੇ ਤੋੜਦੇ ਸੀ ਸਕੂਲਾਂ ਨੂੰ ਉਹ ਮੈਂ ਤਾਂ ਨਾਲ ਦੇ ਜਵਾਕਾਂ ਦੀਆਂ ਸਲੇਟੀਆਂ ਖਾ ਖਾ ਕੇ ਪੰਜਵੀਂ ਪੂਰੀ ਕੀਤੀ ਹੈ ਹੁਣ ਗਾਲਾਂ ਖਾ ਕੇ ਜੂਨ ਪੂਰੀ ਕਰੇਗਾ ਤੂੰ ਸ਼ਾਬਾਸ਼ ਮੇਰੀ ਜੂਨ ਪੂਰੀ ਕਰਿਓ ਸਿਵਿਆਂ ਚੰਦ ਆਪਣਾ ਪੂਰੇ ਹੋਇਓ ਉਹ ਰਾਣੀਏ ਆ ਦੇਖ ਲੈ ਇਹਨਾਂ ਲੈ ਕੇ ਔਲਾਦ ਕੀ ਭੁੱਖ ਰਹੀ ਹੈ ਮੈਂ ਆਪਣੇ ਪਿਓ ਦੇ ਅੱਗੇ ਕਦੇ ਮੂੰਹ ਨਹੀਂ ਸੀ ਖੋਲਿਆ ਦੱਦ ਦਾ ਸਿਰ ਪਾੜ ਕੇ ਤਾਂ ਪੈਲੀ ਨੌਂ ਲਵਾਈ ਸੀ ਸਾਰਾ ਪਿੰਡ ਜਾਣਦਾ ਹੈ ਮੂੰਹ ਕੀ ਖੋਲਣਾ ਜਦ ਦੱਦ ਦਾ ਸਿਰ ਹੀ ਖੋਲਦਾ ਪਿਓ ਦਾ ਤਾਂ ਨਹੀਂ ਮੈਂ ਸਿਰ ਖੋਲਿਆ ਪਰ ਅੱਜ ਮੈਂ ਤੇਰਾ ਸਿਰ ਜ਼ਰੂਰ ਖੋਲਦਾ ਗਾ ਖੜ ਜਾ ਮੈਨੂੰ ਕਿੱਲਾ ਪੱਟ ਲੈਣ ਦੇ ਉਹ ਜਾਣ ਦੋ ਡੈਡੀ ਮੈਂ ਜਾਣਦਾ ਤੁਹਾਨੂੰ ਵੱਡੇ ਸਨੀ ਦਿਓਲ ਨੂੰ ਐਵੇਂ ਕੋਈ ਨਾੜ ਨਾ ਚੜਾ ਲਿਓ ਰਾਣੀਏ ਖਰੀਦ ਲਿਆ ਕੋਈ ਲੱਭ ਕੇ ਅੱਜ ਮੈਂ ਇਹਦਾ ਸਿਰ ਪਾੜ ਨਹੀਂ ਪਾੜਨਾ ਪਹਿਲਾਂ ਤਾਂ ਇੱਕ ਜਣਾ ਇਹਨੂੰ ਇੱਟ ਲੱਭ ਕੇ ਦੇਣ ਵਾਲਾ ਚਾਹੀਦਾ ਤਾਂ ਇਹ ਕਿਸੇ ਦਾ ਸਿਰ ਪਾੜੂ ਨਾ ਤੂੰ ਆਪਦੀ ਲਾਦ ਨਾਲੋਂ ਘੱਟ ਆਲਸੀ ਆ ਜਿਹੋ ਜੀ ਕੋਕੋ ਉਹ ਜੇ ਕੋਕੋ ਦੇ ਬੱਚੇ ਵੇ ਕੁੜੀ ਵਾਲਿਆਂ ਨੇ ਜਾਣਾ ਘੱਟੋ ਘੱਟ ਉਹਨਾਂ ਨੂੰ ਫੋਨ ਕਰਕੇ ਕੱਲ ਦਾ ਟਾਈਮ ਤਾਂ ਪੁੱਛ ਲੈ ਪੁੱਛਦਾ ਲਿਆ ਫੋਨ ਫੜਾ ਫਿਰ ਮੈਨੂੰ ਮੇਰਾ ਤਾਂ ਜੀ ਕਰਦਾ ਨਾ ਮੈਂ ਤੈਨੂੰ ਹੀ ਫੜਾ ਦਿਆਂ ਕਿਸੇ ਨੂੰ ਸਾਰਾ ਦਿਨ ਵਿਹਲਾ ਮੰਜੇ ਤੋੜਨ ਨੂੰ ਇਹ ਸ਼ੁਰੂ ਮੁੰਡੇ ਤੋਂ ਹੁੰਦੀ ਹੈ ਫਿਰ ਬਾਅਦ ਵਿੱਚ ਚਾਰੇ ਪੈਰ ਚੱਕ ਕੇ ਪੈ ਮੈਨੂੰ ਜਾਂਦੀ ਹੈ ਇਹ ਤਾਂ ਪਤਾ ਹੀ ਨਹੀਂ ਲੱਗਦਾ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਮੁੰਡਾ ਤਾਂ ਸੋਹਣਾ ਸੁਨੱਖਾ ਹੈ ਪਰ ਉਮਰ ਦਾ ਪੱਕਾ ਲੱਗਦਾ ਨਾ ਨਾ ਭੈਣ ਜੀ ਉਮਰ ਤਾਂ ਇਹਦੀ ਕੋਈ ਖਾਸ ਨਹੀਂ ਬਸ ਪਿੱਛੇ ਜੇ ਇਹਨੂੰ ਪੀਲੀਆ ਹੋ ਗਿਆ ਸੀ ਤਾਂ ਹੀ ਕਮਜ਼ੋਰ ਜਿਹਾ ਲੱਗਦਾ ਜੇ ਮੈਂ ਗਲਤ ਨਾ ਹੋਵਾਂ ਤਾਂ ਪਿਛਲੇ ਮਹੀਨੇ ਪਿੰਡ ਬਾਹਰ ਦੇ ਕੇ ਤੁਸੀਂ ਕੁੜੀ ਨੂੰ ਦੇਖਣਾ ਸੀ ਹਾਂਜੀ ਹਾਂਜੀ ਅਸੀਂ ਗਏ ਸੀ ਜੀ ਬਰਾੜਾਂ ਦੇ ਪਰ ਗੱਲ ਬਣੀ ਨਹੀਂ ਕੁੜੀ ਦਾ ਨਾ ਜਾਣੀ ਦੀ ਮੂਰਲਾ ਦੰਦ ਉੱਚਾ ਸੀ ਦੰਦ ਉੱਚਾ ਨਹੀਂ ਸੀ ਤੁਹਾਡਾ ਮੁੰਡਾ ਹੀ ਲੁੱਚਾ ਸੀ ਉਹ ਕੁੜੀ ਸਾਡੀ ਰਿਸ਼ਤੇਦਾਰੀ ਚੋਂ ਹੀ ਹੈ ਮੰਮੀ ਤਾਂ ਫੇਰ ਵੀ ਹੌਸਲਾ ਵਧਾਉਂਦੀ ਰਹੀ ਪਰ ਡੈਡੀ ਸਿਰਫ ਫੈਸਲਾ ਸੁਣਾਉਂਦਾ ਰਿਹਾ ਮੁੰਨੀ ਤੋਂ ਵੱਧ ਬਦਨਾਮ ਹੈ ਤੂੰ ਇਸ ਇਲਾਕੇ 'ਚ ਤੈਨੂੰ ਕੁੜੀ ਕਿੰਨੇ ਦੇਣੀ ਹੈ ਨਾ ਤਾਂ ਇੱਥੋਂ 2 ਮਿੰਟ ਬੈਠਿਆ ਨਹੀਂ ਜਾਂਦਾ ਟਿੱਕ ਕੇ ਜਦੋਂ ਪੋਚਾ ਲਾਉਣ ਲੱਗ ਜਾਓ ਉਦੋਂ ਹੀ ਪਤਾ ਨਹੀਂ ਕਿਹੜੀ ਖੁੱਡ 'ਚੋਂ ਨਿਕਲ ਆਉਂਦਾ ਪੈੜਾਂ ਪਾਉਣ ਨੂੰ ਅੱਛਾ ਇਹ ਪੋਚਾ ਲਾ ਰਹੀ ਸੀ ਮੈਂ ਸੋਚਿਆ ਖਬਰੇ ਕੁਛ ਲੱਭ ਰਹੀ ਹੈ ਆਹੋ ਦਿਮਾਗ ਲੱਭ ਰਹੀ ਸੀ ਤੇਰਾ ਲੱਭ ਜਾਏ ਤਾਂ ਆਪ ਵਰਤ ਲਈ ਮੇਰਾ ਹੱਲੇ ਸਰੀ ਜਾ ਰਿਹਾ ਜੇ ਹੁਣ ਕਿਸੇ ਨੇ ਗਿੱਲੇ ਪੋਚੇ ਤੇ ਪੈੜਾਂ ਪਾਈਆਂ ਨਾ ਤਾਂ ਉਹਨੂੰ ਪੋਚੇ ਵਾਲੀ ਬਾਲਟੀ 'ਚ ਡੁਬਕੀਆਂ ਲਵਾਓ ਓਹੋ ਵੇ ਹੁਣ ਤੈਨੂੰ ਵੀ ਦਿਸਣਾ ਬੰਦ ਹੋ ਗਿਆ ਨਾ ਹੁਣ ਇਹ ਜਾ ਮੈਂ ਕੀ ਕਰਤਾ ਨਾ ਤੈਨੂੰ ਵੀ ਨਾਲੀ ਪੋਚਾ ਗਿੱਲਾ ਹਲੇ ਓ ਸੌਰੀ ਮੈਨੂੰ ਪਤਾ ਨਹੀਂ ਲੱਗਿਆ ਵੇ ਪਤਾ ਤੈਨੂੰ ਉਦੋਂ ਲੱਗੂ ਜਦੋਂ ਗਿੱਲੇ ਫਰਸ਼ ਤੋਂ ਤਿਲਕ ਕੇ ਲੱਤ ਬੱਤ ਲਾ ਲਈ ਵੇ ਤੇਰੇ ਵਿਆਹ 'ਚ ਤੇਰੇ ਬਟਨਾ ਮਲਾਂਗੇ ਜਾਂ ਆਇਓਡੈਕਸ ਓ ਚੰਗਾ ਡੈਡੀ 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 ਓਏ ਇੱਕ ਡੈਡੀ ਤਾਂ ਬੈਠਾ ਹੈ ਹੋਰ ਕਿਹੜਾ ਪਿਓ ਲੱਭ ਰਿਹਾ ਤੂੰ ਡੈਡੀ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਕੀ ਗੱਲ ਕੁੜੀ ਵਾਲਿਆਂ ਨੇ ਨਾ ਕਰਤੀ ਹਾਂ ਕੁੜੀ ਵਾਲੇ ਕਹਿੰਦੇ ਆਪਣੇ ਡੈਡੀ ਨੂੰ ਬਰਾਤ ਦੇ ਵਿੱਚ ਨਾ ਲੈ ਕੇ ਆਈ ਉਹ ਪਹਿਲਾਂ ਮੇਰੀ ਪੂਰੀ ਗੱਲ ਤਾਂ ਸੁਣ ਲਿਆ ਕਰੋ ਡੈਡੀ ਮੈਂ ਪਹਾੜਾਂ 'ਤੇ ਜਾਣਾ ਕਿਉਂ ਤੂੰ ਛੱਤਰ ਚੜ੍ਹਾਉਣਾ ਹੈ ਉੱਥੇ
ਬੇ ਪੁੱਤ ਹੁਣ ਤਾਂ ਸੁਖਣਾ ਤੇਰਾ ਵਿਆਹ ਹੋਣ ਲੱਗਿਆ ਹੁਣ ਤੈਨੂੰ ਪਹਾੜਾਂ ਤੇ ਜਾਣ ਦੀ ਕੀ ਲੋੜ ਹੈ ਨਾਲੇ ਪਹਾੜਾਂ ਤੇ ਤਾਂ ਵਿਆਹ ਤੋਂ ਬਾਅਦ ਜਾਂਦੇ ਹੁੰਦੇ ਆ ਤੂੰ ਪਹਿਲਾਂ ਜਾ ਕੇ ਕੀ ਕਰਨਾ ਹੈ ਉਹ ਮੈਂ ਛਿਲਾ ਕੱਟਣ ਨਹੀਂ ਚੱਲਿਆ ਇੱਕ ਬਾਬੇ ਦੇ ਸੁੱਖ ਸੁੱਖੀ ਸੀ ਵੀ ਸੁੱਖੀ ਸੰਦੀ ਮੇਰਾ ਵਿਆਹ ਹੋ ਜੇ ਉਹ ਪੂਰੀ ਕਰਨ ਚੱਲਿਆ ਜਿਹਨੇ ਤੇਰੇ ਵਿਆਹ ਦੀ ਸੁੱਖ ਪੂਰੀ ਕਰਤੀ ਉਹ ਤਾਂ ਬਹੁਤ ਪਹੁੰਚਿਆ ਹੋਇਆ ਬਾਬਾ ਹੋਣਾ ਹੈ ਸਾਨੂੰ ਵੀ ਦੱਸ ਦੇ ਉਹਦਾ ਟਿਕਾਣਾ ਕੀ ਪਤਾ ਸਾਡੀ ਵੀ ਜ਼ਿੰਦਗੀ ਚ ਕੋਈ ਸੁੱਖ ਆ ਜੇ ਤੇਰੀ ਜ਼ਿੰਦਗੀ ਚ ਤਾਂ ਕਦੇ ਸੁੱਖ ਆਉਣਾ ਨਹੀਂ ਤੇ ਤੂੰ ਕਿਸੇ ਦੀ ਜ਼ਿੰਦਗੀ ਚ ਸੁੱਖ ਆਉਣ ਨਹੀਂ ਦੇਣਾ ਬੇ ਪੁੱਤ ਤੂੰ ਜ਼ਰੂਰ ਪੂਰੀ ਕਰਕੇ ਆ ਸਕ ਅਸੀਂ ਵੀ ਚੱਲਦੇ ਤੇਰੇ ਨਾਲ ਨਾ ਨਾ ਤੁਸੀਂ ਉੱਥੇ ਕੀ ਕਰਨਾ ਨਾਲੇ ਪਿੱਛੇ ਵਿਆਹ ਦੇ ਕੰਮ ਕੌਣ ਕਰੂਗਾ ਮੈਨੂੰ ਉੱਥੇ ਦੋ ਚਾਰ ਦਿਨ ਲੱਗ ਜਾਣੇ ਨੇ ਦੋ ਚਾਰ ਦਿਨ ਫਿਰ ਟੈਂਟ ਵਾਲਿਆਂ ਨੂੰ ਤੇਰੇ ਮਗਰ ਹੀ ਭੇਜਦਾ ਪਹਾੜਾਂ ਤੇ ਜਾਂ ਮੁੜ ਆਏਗਾ ਟਾਈਮ ਸਿਰ ਉਹ ਮੈਂ ਸੁੱਖ ਪੂਰੀ ਕਰ ਚੱਲਿਆ ਕੋਈ ਜ਼ਰੂਰ ਪੂਰੀ ਕਰਨੀ ਚੱਲਿਆ ਜਿਹੜਾ ਮੈਂ ਮੁੰਡਾ ਹੀ ਨਹੀਂ ਪਹਿਲਾਂ ਮੈਨੂੰ ਜਾ ਤਾਂ ਲੈਣ ਦੋ ਜਾ ਪੁੱਤ ਇਹਦਾ ਰੇੜੂਆ ਤਾਂ ਨਾ ਆਹੀ ਵੱਜੀ ਜਾਣਾ ਨਾਲੇ ਮੈਂ ਵੀ ਵੱਡ ਵਡੇਰਾਂ ਦਾ ਸਮਾਨ ਕੱਢਿਆ ਪਿਆ ਉਹ ਵੀ ਫੜਾਉਣੀ ਹੈ ਤੈਨੂੰ ਉਹ ਵੀ ਚੜਾ ਚੱਲ ਆ ਜਾ ਵੇ ਇੱਧਰ ਮਾਰ ਕਿੱਧਰ ਮੂੰਹ ਚੱਕਿਆ ਆਹ ਮੇਰੇ ਵੀ ਭਾਗ ਖੁੱਲ ਜਾਣ